खबर पंजाब के मोगा जिले की है, जहां बागा पुराना कोटकापुरा रोड स्थित पाल मर्चेंट एजेंसी में दिन दहाड़े कार सवार तीन बदमाशों ने बंदूक दिखाकर रुपए की लूट के, जिसके बाद आरोपी कार में सवार होकर मौके से फरार हो गए। वहीं घटना की जानकारी मिलते ही पुलिस मौके पर पहुंच गई और मामला दर्ज कर बदमाशों की तलाश शुरू कर दी है। श्री महाकाल लोक टीवी के लिए मोगा से हरपाल सिंह सहारन की रिपोर्ट। एक्सचेंजर है इन्हों के तकरीबन 5:24 के करीब दो शख्स जो अंदर आए, जिन्हों के हाथ के कोई पिस्तौल वगैरह दसाया जा रहा, खिडौना नवा चीज़ है वो वेरीफाई कर रहे हैं, जी फोटो देखी है। उस तो बाद जो दसन मुताबक इन्होंने 2,23,000 रुपये की राशि ये दस रहे कि साड़ी वो लै गए ने, वरना गड्डी के उपर वो शख्स आए हैं, सिल्वर कलर की वरना गड्डी है, असी इसनों ट्रेस करने के संभव जतन कर रहे हैं, जी है गड्डी का नंबर ट्रेस कर रहे हैं, उस तो बाद जल्दी इन्होंने गिरफ्तार कर लिया जाएगा। टोटल 3 जने दसे जा रहे हैं, 2 बंदे अंदर आए, 1 शख्स कहते गड्डी दे विच बैठा सीगा, वो मुंडे ने इन्हां दे ने जिहड़ा हैगा उन्हें दस्या सानू कि मैं बाहर गया सीगा, बाहर जाके वेख्या कि वो बंदे दे शायद पगड़ी वगैरह कोई बन्नी सी। ऑफिस दे विच एक लड़की सीगी, 2 जने मुंडे सीगे, 3 जने ऑफिस दे विच मौजूद सी, कहिंदे वी जिहड़े मैनेजर साहब वो बाद दे विच आए। ਵੈਪਨ 2 ਦੱਸ ਰਹੇ ਨੇ, ਉਹਨੂੰ ਖਿਡੌਣਾ ਨੂੰ ਮਾਸੀ ਜਾਂ ਦੂਸਰੇ ਸੀ, ਉਹ ਅਸੀਂ ਸੀਸੀ ਦੀ ਫੋਟੋ ਦੇਖੀ ਹੈ, ਵੈਰੀਫਾਈ ਕਰਕੇ ਜੋ ਵੀ ਹੈਗਾ ਉਸ ਤਰੀਕੇ ਦੀ ਸੀ ਕਾਰਵਾਈ। ਸੀਸੀਟੀਵੀ ਦੇ ਵਿੱਚ ਇਹੀ ਆ ਰਿਹਾ ਕਿ 2 ਸ਼ਖਸ ਜਿਹੜੇ ਅੰਦਰ ਆ ਰਹੇ ਹੈ, ਮੂੰਹ ਉਹਨਾਂ ਦੇ ਬੰਨੇ ਹੋਏ ਹੈ, ਇੱਕ ਦੇ ਸਪੋਰਟਸ ਸ਼ੂਜ਼ ਪਾਏ, ਇੱਕ ਦੇ ਦੂਸਰੇ ਸ਼ੂਜ਼ ਪਾਏ, ਉਹ ਸਾਰਾ ਉਹਦੇ ਫੋਟੋ ਦੇ ਵਿੱਚ ਦਿਸ ਰਿਹਾ ਹੈ, ਅਤੇ ਉਹ ਫਰੋਲਾ ਫਰਾਲੀ ਕਰਕੇ ਅਤੇ ਜਿਹੜੇ ਪੈਸੇ ਇੱਥੋਂ ਉਹਨਾਂ ਦੇ ਸੇਫ ਦੇ ਵਿੱਚੋਂ ਜਿਹੜੇ ਚਾਬੀ ਇਹਦੀ ਲੱਭ ਕੇ ਦਰਵਾਜ਼ੇ ਦੇ ਵਿੱਚੋਂ ਉੱਥੇ ਲੈ ਗਏ। इधर पंजाब के मोगा जिले के गांव घलकला में 2 दिन पहले 3500 रुपए के लेन देन को लेकर एक प्रवासी मजदूर की हत्या का पुलिस ने खुलासा कर दिया है। पुलिस ने आरोपी गुरप्रीत सिंह को गिरफ्तार कर लिया है, जिसे न्यायालय में पेश कर पुलिस ने के रिमांड पर लिया है। पुलिस ने बताया कि 2 दिन पहले आरोपी गुरप्रीत सिंह ने पैसे के लेन देन को लेकर मजदूर की हत्या कर दी थी, जिसके बाद आरोपी फरार हो गया था, जिस पर कार्रवाई करते हुए पुलिस ने आरोपी गुरप्रीत सिंह को गिरफ्तार कर लिया है। फिलहाल पुलिस ने मामला दर्ज कर आरोपी से पूछताछ कर रही है। श्री महाकाल लोक टीवी के लिए हरपाल सिंह की रिपोर्ट। ਜਿਹੜਾ ਪ੍ਰਵਾਸੀ ਮਜ਼ਦੂਰ ਬੋਧਨ ਮਹੰਤੋ ਦਾ ਜਿਹੜਾ ਕਤਲ ਹੋਇਆ, ਜਿਹੜਾ ਗੁਰਪ੍ਰੀਤ ਸਿੰਘ ਦਾ ਜਿਹੜਾ ਪੈਸਿਆਂ ਦਾ ਲੈਣ ਦੇਣ 3500 ਰੁਪਏ ਦਾ ਸੀਗਾ, ਜਿਹਦੇ ਵਿੱਚ ਉਹਦੇ ਸਿਰ ਦੇ ਵਿੱਚ ਜਿਹੜਾ ਤਕਰਾਰ ਹੁਣ ਦਾ ਸਿਰ ਦੇ ਵਿੱਚ ਡਾਂਗ ਵੱਜਣ 'ਤੇ ਉਹਦਾ ਜਿਹੜੀ ਮੌਤ ਹੋ ਗਈ ਸੀ ਮੌਕੇ 'ਤੇ ਲਿਜਾ ਕੇ ਅਸਲ 'ਤੇ ਉਹਦਾ ਉਹਦੇ ਭਰਾ ਦੇ ਬਿਆਨ 'ਤੇ ਪਰਚਾ ਦਰਜ ਕੀਤਾ, ਅਤੇ ਜਿਹੜਾ ਹੁਣ ਦੋਸ਼ੀ ਸਾਡੇ ਕੋਲ 2 ਦਿਨ ਦੇ ਪੁਲਿਸ ਰਿਮਾਂਡ ਦੇ ਉੱਪਰ ਉਹਦੀ ਪੁੱਛਗਿੱਛ ਕਰ ਰਹੇ ਹਾਂ। ਮਾਮਲਾ ਕਿੱਥੋਂ ਦਾ ਸੀਗਾ ਜੀ? ਇਹ ਮਾਮਲਾ ਘੱਲਾਂ ਦਾ, ਘੱਲ ਪਿੰਡ ਦਾ ਹੈਗਾ। खबर पंजाब के होशियारपुर की है, जहां कस्बा जेजो में कार में सवार लोग कार सहित अचानक आई बाढ़ में बह गए। 10 लोगों की पानी में डूबने से दर्दनाक मौत हो गई, जबकि एक कार सवार को बचा लिया गया। बताया जा रहा है कि कार में 11 लोग सवार थे। दीपक भाटिया हिमाचल प्रदेश से परिवार सहित मेग्रोवाल नवाशर विवाह में जाने के लिए निकले थे, वहीं अचानक आई बाढ़ से पानी के तेज बहाव के कारण कार पानी में बह गई। मौके पर पहुंची पुलिस ने हादसे की जाँच शुरू कर दी है।
खबर पंजाब के मोगा की है, जहां लोकल गुरपुरब कमेटी की ओर से छोटे छोटे बच्चों के गुरबाणी के मुकाबले करवाए गए, जिसमें विजेता बच्चों को सम्मानित किया गया। बता दें कि यह संस्था बच्चों को छुट्टियों में क्लास लगाकर सिखी के प्रति जोड़ने और गुरुवाणी के बारे में शिक्षा देने के काम करती है। इस मौके पर अकाली दल नेता संजय सिंह, सनी गिल शामिल हुए और बच्चों को हौसला देकर गुरुवाणी के साथ जुड़ने और नशे से दूर रहने के लिए प्रेरित किया। श्री महाकाल लोक टीवी के लिए मोगा से हरपाल सिंह सहारन की रिपोर्ट। ਗੁਰਪੁਰਬ ਕਮੇਟੀ ਮੋਗਾ ਜੋ ਹਰ ਸਾਲ ਗਰਮੀ ਦੀ ਛੁੱਟੀਆਂ ਦੇ ਦੌਰਾਨ ਅਲੱਗ ਅਲੱਗ ਗੁਰਦੁਆਰਾ ਸਾਹਿਬਾਨ ਵਿਖੇ ਸੋ ਬੱਚਿਆਂ ਨੂੰ ਗੁਰਮਤਿ ਦੀਆਂ ਕਲਾਸਾਂ ਲਾਈਆਂ ਜਾਂਦੀਆਂ ਨੇ, ਜਿੱਥੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਬਾਣੀ ਦੇ ਨਾਲ ਨੈਤਿਕ ਸਿੱਖਿਆਵਾਂ ਤੋਂ ਜਾਣਕਾਰੀ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਬੱਚਿਆਂ ਦੀਆਂ ਜਿਹੜੀਆਂ ਪ੍ਰੀਖਿਆਵਾਂ ਲਈਆਂ ਜਾਂਦੀਆਂ ਨੇ ਛੁੱਟੀਆਂ ਦੇ ਦੌਰਾਨ ਹੀ, ਉਹਨਾਂ ਪ੍ਰੀਖਿਆਵਾਂ ਵਿੱਚ ਜਿਹੜੇ ਬੱਚੇ ਪਹਿਲੇ ਦੂਜੇ ਦੇ ਤੀਜੇ ਸਥਾਨ 'ਤੇ ਪਹੁੰਚਦੇ ਨੇ ਉਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਜਿਹੜੇ ਬੱਚੇ ਕਵਿਸ਼ਰੀ ਜਾਂ ਕਵਿਤਾਵਾਂ ਜਾਂ ਸ਼ਬਦ ਗੁਰਬਾਣੀ ਗਾਇਨ ਕਰਦੇ ਨੇ, ਜੋ ਸਿੱਖਿਆ ਹੁੰਦਾ ਉਹਨਾਂ ਨੇ ਛੁੱਟੀਆਂ ਦੇ ਦੌਰਾਨ ਉਹਨਾਂ ਕੈਂਪਾਂ ਦੇ ਦੌਰਾਨ, ਉਹਨਾਂ ਬੱਚਿਆਂ ਨੂੰ ਵੀ ਅਲੱਗ ਤੋਂ ਵਿਸ਼ੇਸ਼ ਤੌਰ 'ਤੇ ਸਨਮਾਨਿਤ ਕੀਤਾ ਜਾਂਦਾ ਹੈ। ਹਰ ਸਾਲ ਜਿਹੜੀ ਗੁਰਪੁਰਬ ਕਮੇਟੀ ਮੋਗਾ ਹੈ, ਇਹ ਬੱਚਿਆਂ ਦਾ ਗੁਰਮਤਿ ਦਾ ਕੈਂਪ ਵੀ ਲਾਉਂਦੀ ਹੈ, ਬੱਚਿਆਂ ਨੂੰ ਅਲੱਗ ਅਲੱਗ ਧਾਰਮਿਕ ਸਥਾਨਾਂ 'ਤੇ ਯਾਤਰਾ ਵੀ ਕਰਾਈ ਜਾਂਦੀ ਹੈ ਅਤੇ ਇਹ ਨਿਰੰਤਰ ਪਿਛਲੇ ਲਗਾਤਾਰ ਕਈ ਸਾਲਾਂ ਤੋਂ 1998 ਤੋਂ ਸਾਰੀਆਂ ਸੇਵਾਵਾਂ ਨਿਰੰਤਰ ਜਾਰੀ ਨੇ। ਪਰ ਇਹ ਵਿਸ਼ੇਸ਼ ਇਸ ਵਿੱਚ ਸੁਸਾਇਟੀ ਦਾ ਜਿਹੜਾ ਕਿ ਯੋਗਦਾਨ ਹੈ, ਵਿਸ਼ੇਸ਼ ਇੱਕ ਗੱਲ ਬੜੀ ਮਹੱਤਵਪੂਰਨ ਹੈ ਕਿ ਇਹ ਸੁਸਾਇਟੀ ਦੇ ਜਿੰਨੇ ਮੈਂਬਰ ਸਾਹਿਬਾਨ ਨੇ, ਇਹ ਮੈਂਬਰ ਸਾਹਿਬਾਨ ਸਾਰੇ ਆਪਣੀ ਮਾਇਆ ਨੂੰ ਸਫਲਾ ਕਰਨ ਦੇ ਲਈ ਆਪਣੇ ਦਸਵੰਧ ਦੇ ਰੂਪ ਵਿੱਚ ਮਾਇਆ ਇਕੱਤਰ ਕਰਕੇ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜੀਆਂ ਅਲੱਗ ਅਲੱਗ ਸ਼ਹਿਰ ਦੀਆਂ ਜਥੇਬੰਦੀਆਂ ਨੇ, ਸੁਸਾਇਟੀਆਂ ਸਹਿਯੋਗ ਦਿੰਦੀਆਂ ਨੇ, ਸਹਿਯੋਗ ਦੇ ਨਾਲ ਇਹ ਸਾਰੇ ਸਮਾਗਮ ਜਿਹੜੇ ਨੇ ਕਿ ਨੇਪਰੇ ਚੜ੍ਹਾਏ ਜਾਂਦੇ ਨੇ। ਅੱਜ ਤਕਰੀਬਨ 45 ਤੋਂ 50 ਦੇ ਕਰੀਬ ਬੱਚੇ ਸੀ ਜਿਨ੍ਹਾਂ ਨੇ ਕਵਿਤਾਵਾਂ ਜਾਂ ਭਾਸ਼ਣ ਜਾਂ ਕੋਈ ਕਵਿਸ਼ਰੀ ਸਰਵਣ ਕਰਵਾਈਆਂ ਨੇ, ਸ਼ਬਦ ਗਾਇਨ ਸਰਵਣ ਕਰਾਏ ਨੇ। 50 ਦੇ ਕਰੀਬ ਬੱਚਿਆਂ ਨੂੰ ਅੱਜ ਸਨਮਾਨਿਤ ਕੀਤਾ ਗਿਆ ਹੈ। ਉਸ ਤੋਂ ਇਲਾਵਾ ਪਹਿਲੇ ਦੂਜੇ ਅਤੇ ਤੀਜੇ ਸਥਾਨ 'ਤੇ ਜਿਹੜੇ ਬੱਚੇ ਪਹੁੰਚੇ ਸਨ ਉਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਜਿਹੜੇ ਟੀਚਰ ਸਾਹਿਬਾਨ ਆਪਣੇ ਸਮੇਂ ਵਿੱਚੋਂ ਸਮਾਂ ਕੱਢ ਕੇ ਇਹ ਸਾਰੇ ਬੱਚਿਆਂ ਨੂੰ ਦੇਖ ਰੇਖ ਕਰਦੇ ਨੇ, ਉਹਨਾਂ ਨੂੰ ਨੈਤਿਕ ਸਿੱਖਿਆਵਾਂ, ਉਹਨਾਂ ਨੂੰ ਗੁਰਬਾਣੀ ਦੇ ਨਾਲ ਜੋੜਦੇ ਨੇ, ਉਹਨਾਂ ਟੀਚਰ ਸਾਹਿਬਾਨਾਂ ਨੂੰ ਹਰ ਸਾਲ ਇਹ ਸੁਸਾਇਟੀ ਸਨਮਾਨਿਤ ਕਰਦੀ ਹੈ। ਸੋ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਜਿਹੜੀ ਇਸ ਸੁਸਾਇਟੀ ਦੇ ਮੈਂਬਰ ਸਾਹਿਬਾਨਾਂ ਦਾ ਸੰਕਲਪ ਹੈ